सियासत व्यापार खेडां ते फिल्म जगत दे नाल देश दुनिया दी हर वड्डी खबर दे लई हुणे डाउनलोड करो देश दी नंबर वन न्यूज ऐप दैनिक सवेरा टाइम्स। ਸਤਿ ਸ਼੍ਰੀ ਅਕਾਲ, ਮੈਂ ਰਚਨਾ, ਦੈਨਿਕ ਸਵੇਰਾ ਟੀਵੀ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਨਜ਼ਰ ਪਾਉਣੀ ਹੈ ਇਸ ਬੁਲੇਟਿਨ ਦੀਆਂ ਮੁੱਖ ਖਬਰਾਂ ਤੇ। ਭਾਰਤ ਚ ਵੱਡੀ ਗਿਣਤੀ ਚ ਠੀਕ ਹੋ ਰਹੇ ਨੇ ਕੋਰੋਨਾ ਦੇ ਮਰੀਜ਼। ਕੋਰੋਨਾ ਵਾਇਰਸ ਤੋਂ ਬਚਾਅ ਲਈ ਦਿੱਤੀਆਂ ਹਦਾਇਤਾਂ ਦੀ ਪਾਲਣਾ ਨਾ ਕਰਨ ਵਾਲਿਆਂ ਤੇ ਭੜਕੇ ਕੈਪਟਨ। ਨਵਜੋਤ ਸਿੰਘ ਸਿੱਧੂ ਦੇ ਆਮ ਆਦਮੀ ਪਾਰਟੀ ਚ ਜਾਣ ਤੇ ਉਹਨਾਂ ਦੀ ਪਤਨੀ ਨੇ ਟਵੀਟ ਕਰਕੇ ਦਿੱਤਾ ਜਵਾਬ। ਅਤੇ ਸ਼ਾਹਕੋਟ ਨੇੜਲੇ ਪਿੰਡ ਚ ਕਲਯੁਗੀ ਮਾਂ ਵੱਲੋਂ ਆਪਣੇ 6 ਸਾਲਾ ਮਾਸੂਮ ਦਾ ਕਤਲ, ਖੁਦ ਵੀ ਕੀਤੀ ਆਤਮ ਹੱਤਿਆ ਦੀ ਕੋਸ਼ਿਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਦੁਨੀਆ ਭਰ ਵਿੱਚ ਕੋਰੋਨਾ ਵਾਇਰਸ ਦੇ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਭਾਰਤ ਲਈ ਚੰਗੀ ਖਬਰ ਇਹ ਹੈ ਕਿ ਭਾਰਤ ਵਿੱਚ ਵੱਡੀ ਗਿਣਤੀ ਚ ਕੋਰੋਨਾ ਦੇ ਮਰੀਜ਼ ਠੀਕ ਵੀ ਹੋ ਰਹੇ ਨੇ। ਭਾਰਤ ਵਿੱਚ ਕੋਰੋਨਾ ਵਾਇਰਸ ਤੋਂ ਠੀਕ ਹੋਣ ਵਾਲਿਆਂ ਦੀ ਦਰ ਸਭ ਤੋਂ ਵੱਧ ਹੈ। इस वेले दी वड्डी खबर, भारत भर विच लगातार कोरोना वायरस दे मरीजां दी गिणती वधदी जा रही है, पर वड्डी गिणती विच कोरोना वायरस दे मरीज ठीक हो रहे ने। हुण तक भारत विच 141,029 मरीज ठीक हो चुके ने। पिछले 24 घंटे अंदर सब तो ज्यादा कोरोना वायरस दे मरीज ठीक होए ने, जिस तों बाद हुण भारत विच पिछले 24 घंटे अंदर 9,996 नवे मामले सामने आए ने। इस दे नाल ही पिछले 24 घंटे अंदर 357 लोकां दी मौत वी होगी है। ਭਾਰਤ ਵਿੱਚ ਦਿਨੋ ਦਿਨ ਕੋਰੋਨਾ ਵਾਇਰਸ ਦੇ ਮਰੀਜ਼ ਵੱਧਦੇ ਜਾ ਰਹੇ ਨੇ, ਪਰ ਵੱਡੀ ਗਿਣਤੀ ਵਿੱਚ ਕੋਰੋਨਾ ਵਾਇਰਸ ਦੇ ਮਰੀਜ਼ ਠੀਕ ਵੀ ਹੋ ਰਹੇ ਨੇ। ਭਾਰਤ ਵਿੱਚ ਕੋਰੋਨਾ ਵਾਇਰਸ ਦੇ ਮਰੀਜ਼ਾਂ ਦੀ ਰਿਕਵਰੀ ਰੇਟ ਸਭ ਤੋਂ ਜ਼ਿਆਦਾ ਮੰਨੀ ਜਾ ਰਹੀ ਹੈ। ਇੱਕ ਵਾਰ ਫੇਰ ਦੱਸ ਦਈਏ, ਪਿਛਲੇ 24 ਘੰਟੇ ਅੰਦਰ ਕੋਰੋਨਾ ਵਾਇਰਸ ਦੇ ਸਭ ਤੋਂ ਜ਼ਿਆਦਾ ਮਰੀਜ਼ ਠੀਕ ਹੋਏ ਨੇ, ਜਿਸ ਤੋਂ ਬਾਅਦ ਹੁਣ ਭਾਰਤ ਵਿੱਚ ਕੁੱਲ ਐਕਟਿਵ ਕੇਸ 137,448 ਹੀ ਰਹਿ ਗਏ ਨੇ। ਦਿੱਲੀ ਤੋਂ ਨਿਤਿਨ ਤਿਮਾਨ ਦੀ ਰਿਪੋਰਟ, ਦੈਨਿਕ ਸਵੇਰਾ ਟੀਵੀ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੋਰੋਨਾ ਵਾਇਰਸ ਤੋਂ ਬਚਾਅ ਲਈ ਦਿੱਤੀਆਂ ਗਈਆਂ ਹਦਾਇਤਾਂ ਦੀ ਪਾਲਣਾ ਨਾ ਕਰਨ ਵਾਲਿਆਂ ਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਉਹਨਾਂ ਕਿਹਾ ਕਿ ਸਾਡੇ ਸਾਰਿਆਂ ਲਈ ਜ਼ਰੂਰੀ ਹੈ ਕਿ ਡਾਕਟਰਾਂ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਪਾਲਣਾ ਕਰੀਏ। ਖਤਰਨਾਕ ਕੋਰੋਨਾ ਵਾਇਰਸ ਤੋਂ ਬਚਾਅ ਦੇ ਵਾਸਤੇ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਲਗਾਤਾਰ ਇਤਿਹਾਤ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਕੁਝ ਲੋਕ ਹਾਲੇ ਵੀ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਅਜਿਹੇ ਹੀ ਲੋਕਾਂ ਨੂੰ ਲੈ ਕੇ ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਨਿਰਾਸ਼ਾ ਜ਼ਾਹਰ ਕੀਤੀ ਹੈ। ਮੁੱਖ ਮੰਤਰੀ ਦੇ ਵੱਲੋਂ ਇੱਕ ਟਵੀਟ ਕਰ ਕਿਹਾ ਗਿਆ ਕਿ ਉਹਨਾਂ ਨੂੰ ਬੁਰਾ ਲੱਗ ਰਿਹਾ ਕਿ ਹਾਲੇ ਵੀ ਕੁਝ ਲੋਕ ਮਾਸਕ ਨਹੀਂ ਪਾ ਰਹੇ ਅਤੇ ਸੋਸ਼ਲ ਡਿਸਟੈਂਸਿੰਗ ਵਰਗੇ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਰਕਾਰ ਇਕੱਲੇ ਕੋਰੋਨਾ ਵਾਇਰਸ ਦੇ ਨਾਲ ਨਹੀਂ ਲੜ ਸਕਦੀ, ਸੂਬਾ ਵਾਸੀਆਂ ਦੀ ਸਪੋਰਟ ਵੀ ਜ਼ਰੂਰੀ ਹੈ। ਇੱਕ ਵੀਡੀਓ ਦੇ ਰਾਹੀਂ ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਬੀਤੇ ਦਿਨ ਦੇ ਵਿੱਚ 4600 ਲੋਕਾਂ ਦਾ ਮਾਸਕ ਨਾ ਪਾਉਣ ਦਾ ਚਲਾਨ ਕੀਤਾ ਗਿਆ, ਜਦਕਿ 160 ਲੋਕਾਂ ਦਾ ਪਬਲਿਕ ਪਲੇਸਿਸ ਤੇ ਥੁੱਕਣ ਦੇ ਕਾਰਨ ਚਲਾਨ ਹੋਇਆ ਤੇ 20 ਤੋਂ 25 ਲੋਕਾਂ ਦਾ ਸੋਸ਼ਲ ਡਿਸਟੈਂਸਿੰਗ ਨੂੰ ਮੇਨਟੇਨ ਨਾ ਕਰਨ ਦੇ ਕਾਰਨ ਚਲਾਨ ਹੋਇਆ। ਮੁੱਖ ਮੰਤਰੀ ਨੇ ਕਿਹਾ ਕਿ ਬੇਹੱਦ ਨਿਰਾਸ਼ਾਜਨਕ ਹੈ ਕਿ ਕੁਝ ਲੋਕ ਸਹਿਯੋਗ ਨਹੀਂ ਦੇ ਰਹੇ, ਜਿਸ ਦੇ ਨਾਲ ਖਤਰਾ ਵੱਧ ਰਿਹਾ ਹੈ। ਇਸ ਲਈ ਉਹਨਾਂ ਨੇ ਸੂਬਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਕੋਰੋਨਾ ਵਾਇਰਸ ਤੋਂ ਬਚਾਅ ਲਈ ਬਣਾਏ ਗਏ ਤਮਾਮ ਨਿਯਮਾਂ ਦੀ ਪਾਲਣਾ ਕਰਨ, ਤਾਂ ਜੋ ਕੋਰੋਨਾ ਵਾਇਰਸ ਦੇ ਨਾਲ ਜੰਗ ਨੂੰ ਜਿੱਤਿਆ ਜਾ ਸਕੇ। ਅਗਰ ਆਪਾਂ ਨੇ ਪੰਜਾਬ ਨੂੰ ਬਚਾਉਣਾ ਹੈ ਤੇ ਅੱਜ ਤੁਹਾਨੂੰ ਇਹ ਕਦਮ ਚੱਕਣੇ ਪੈਣਗੇ ਜਿਹੜੇ ਅਸੀਂ ਦੱਸਦੇ ਆਏ ਹਾਂ ਸ਼ੁਰੂ ਤੋਂ। ਮੈਂ ਨਹੀਂ ਕਹਿ ਦੱਸ ਰਿਹਾ, ਇਹ ਡਾਕਟਰ ਦੱਸਦੇ ਨੇ ਜਿਹਦੇ ਨਾਲ ਇਹ ਆਪਾਂ ਕਾਬੂ ਕਰ ਸਕਦੇ ਹਾਂ। ਤੁਹਾਨੂੰ ਪਤਾ ਕੀ ਚੀਜ਼ ਹੈ, ਸੋਸ਼ਲ ਡਿਸਟੈਂਸਿੰਗ ਰੱਖਣਾ, 6 ਫੁੱਟ ਦਾ, ਹੱਥ ਧੋਣੇ, ਮਾਸਕ ਪਾਉਣਾ, ਔਰ ਇਹ ਚੀਜ਼ਾਂ ਬੜੀਆਂ ਸਾਧਾਰਨ ਚੀਜ਼ਾਂ ਨੇ, ਪਰ ਕਰਨੀਆਂ ਤੁਹਾਨੂੰ ਪੈਣਗੀਆਂ। ਅਗਰ ਤੁਸੀਂ ਕਰ ਲਓਗੇ ਫਿਰ ਆਪਾਂ ਆਪਣੇ ਸੂਬੇ ਨੂੰ ਬਚਾ ਲਾਂਗੇ, ਤੁਸੀਂ ਆਪਣੇ ਗੁਆਂਢ 'ਚ ਆਪਣੇ ਲੋਕਾਂ ਨੂੰ ਬਚਾ ਲਓਗੇ, ਨਾਲੇ ਆਪਣੇ ਪਰਿਵਾਰ ਨੂੰ ਬਚਾ ਲਓਗੇ। ਬੁਰਾ ਲੱਗਦਾ ਕਿ ਕੱਲ੍ਹ ਦੇ ਦਿਨ 4600 ਬੰਦਿਆਂ ਦਾ ਪੁਲਿਸ ਨੇ ਚਲਾਨ ਕੀਤਾ ਕਿ ਮਾਸਕ ਨਹੀਂ ਪਾਇਆ ਪਬਲਿਕ ਏਰੀਆ 'ਚ। 160 ਬੰਦਿਆਂ ਦੇ ਚਲਾਨ ਹੋਏ ਨੇ, ਸ਼ਹਿਰ ਦੇ ਵਿੱਚ ਜਾਂਦੇ ਸੜਕਾਂ ਦੇ ਉੱਪਰ ਥੁੱਕਿਆ। ਫਿਰ ਕੁਛ ਇਹੋ ਜਿਹੇ ਨੇ ਜਿਹੜੇ ਸੋਸ਼ਲ ਡਿਸਟੈਂਸਿੰਗ ਨਹੀਂ ਰੱਖਦੀ, 20-25 ਇਹ ਹੋ ਗਏ ਸੀ ਉੱਥੇ ਚਲਾਨ ਕੀਤਾ। ਹੁਣ ਇਹ ਅੱਜ ਸਮਝਣਾ ਕਿ ਆਪਾਂ ਕੰਟਰੋਲ 'ਚ ਰੱਖਿਆ ਕਿ ਆਪਾਂ ਜੋ ਮਰਜ਼ੀ ਕਰ ਲਈਏ ਅਤੇ ਕੰਟਰੋਲ 'ਚ ਹੀ ਰਹਿਣਾ, ਇਹ ਬਿਲਕੁਲ ਗਲਤ ਬਾਤ ਹੈ। ਕੋਈ ਵੀ ਜ਼ੁਕਾਮ ਹੋਏ ਜਾਂ ਬਦਨ ਦਰਦ ਹੋਏ
जैसे फ्लू हो जाता है, कदम कदम मौसम बदलती है ना तो अपन जुकाम वगैरह हो जाता है। अगर होए कदे ये ना समझो कि आम है कि आम आम नज़ला हो गया, तुसी जाओ अपने डॉक्टर को मिलो, उन्हें फैसला कर दो कि थोड़े थोड़े की किस किस्म की थोनू इलाज उन्होंने थोड़ा होना चाहिए। अगर समय सिर गए वाहेगुरु की कृपा नाल तुसी थोड़ा इलाज, जैसे इन्ने लोग साढ़े समय सिर गए ने और उन्होंने इलाज होया और ठीक हो गए ने और घर वापस चले गए हैं, जेडे लोग देर कर देंगे ने उ फिर मुसीबत आती है। ब्यूरो रिपोर्ट दैनिक सवेरा टीवी। कांग्रेस दे सीनियर नेता नवजोत सिंह सिद्धू दे आम आदमी पार्टी च जान दी चर्चा तो बाद उन्हां दी पत्नी ने एक व्यक्ति वल्लों पुछे सवाल दे जवाब विच अपने ट्विटर ते कहा है कि साडी राजसी विचारधारा वख हो सकदी है पर पंजाब लई प्यार इको जिहा ही है। कुछ दिन पहला नवजोत सिंह सिद्धू दे आम आदमी पार्टी च जान दीआं चर्चावां कुछ मीडिया रिपोर्ट्स दे राहीं सामने आईआं। हालांकि नवजोत सिंह सिद्धू दे वल्लों इस बारे कुछ भी नहीं कहा गया पर उन्हां दी पत्नी नवजोत कौर सिद्धू दे वल्लों इस दा कुछ जवाब जरूर दिता गया। दरअसल नवजोत कौर सिद्धू नूं ट्विटर दे उत्ते एक शख्स ने पूछिया कि मैडम जी सिद्धू साहब नूं पुछ के दस्यो कि उन्हां ने कांग्रेस च रहना है या फिर आप दे विच आउण के, जिसका जवाब नवजोत कौर सिद्धू ने अपने ट्वीट दे जरिए दिता जिस च उन्होंने लिखिया कि हर एक शख्स अलग सोच रखता है, एक कामयाब रिश्ते दे वास्ते अपने डिसीजन आप लैण दी आजादी होना बेहद जरूरी है अते साडे दोहां दे पॉलिटिक्स नूं लै के अते साडे दोहां दे सियासत नूं लै के विचार अलग हो सकदे ने पर पंजाब दे वास्ते साडा प्यार इको जिहा है। दसदे कि कुछ दिन पहलां ही अजिहियां खबरां आईयां सन कि नवजोत सिंह सिद्धू आप दे विच जा सकते ने, हालांकि इन्हां खबरां दा कोई आधार सामने नहीं आया ते नवजोत सिंह सिद्धू भी इस बारे कुछ भी नहीं बोले पर हुण उन्हां दी पत्नी नवजोत कौर सिद्धू ने इस बारे अपना जवाब ट्विटर दे उत्ते जरूर दित्ता है। ब्यूरो रिपोर्ट दैनिक सवेरा टीवी। शाहकोट नेड़ले एक पिंड विच इक कलयुगी मां ने अपने 6 साला मासूम बच्चे दी चाकू मार के हत्या कर दित्ती। हत्या तो बाद उसने खुद भी आत्महत्या दी कोशिश की थी। पुलिस ने मामला दर्ज करके अगली कार्रवाई आरंभ कर दी है। शाहकोट के नजदीक पिंड सोल जगीर विखे एक दिल कंबाउंड वाला मामला सामने आया है जिथे एक कलयुगी मां ने अपने 6 साल मासूम बच्चे नूं चाकू मार के मौत दे घाट उतार दिता। इस तो बाद मां ने खुदकुशी करन दी कोशिश की थी। जानकारी मुताबिक मृतक बच्चे का पिता इटली रहिंदा सी अते परिवारक क्लेश तो दुखी होके मां ने अपने 6 साल मासूम की हत्या कर दी। यह घटना रात 10 बजे की है जदों कुलविंदर कौर ने कमरे अंदर ताला लगा के अपने बच्चे ते चाकुआ नाल वार कर दिता। जदों मृतक के दादे ने दरवाजा खोलिया तो उसका पोता बैड से खून नाल लत पत पिया सी। घटना की जानकारी मिलते ही पुलिस मौके पर पहुंच गई। 6 साल का बच्चा अशप्रीत सिंह जिसकी कल रात को जी हत्या कर दी गई है तो बड़ी हैरानी की गल है कि हत्या किसी होर ने नहीं उसकी माँ वालों की गई है। माँ का नाम कुलविंदर कौर है, उसने चाकू मार के उसकी हत्या की थी, उस तो बाद खुद छत उपर चल के तो छाल मारती। मुंडे की तफ्तीश जो आया है जो आस पास के लोगों तो पता लग्या क्योंकि ज़्यादातर ये फैमिली जी है पिंड तो बहर एक डेरे तो रही है। गल ये सामने आई है कि यह जी नौ संस्था आपस निकी निकी जो नोक चोक फैमिली आम ही परिवार च होंगी है वो हुई सी तो जिसनों लैके जो बच्चा सीगा कहिंदे सी कि दादी नाल ज़्यादा माँ नाल घट सीगा सो इस काम नूं लैके भी वो जी प्रॉब्लम क्रिएट हुई है फैमिली दे विच। तो रात को मतलब जब गुस्से दे विच आके उसने अपने बच्चे तकरीबन रात का पता लगे 10 बजे के करीब 10:30 बजे करीब एक घटना वापरी है। फिलहाल मृतक की माँ का हस्पताल विच इलाज चल रहा है, पुलिस वालों महिला के खिलाफ मामला दर्ज कर कार्रवाई शुरू कर दी गई है। जलंधर तो विनय शर्मा की रिपोर्ट दैनिक सवेरा टीवी।
पटियाला दे रजिंद्रा हस्पताल च दाखल कोरोना वायरस दी मरीज एक औरत ने अपने बच्चे नू मिलन दी जिद करदिया हंगामा कीता। उस दे हंगामे नू वेखदिया हस्पताल दी नर्सा हस्पताल चो बाहर आ गईया। उन्हां प्रशासन तो मांग कीती है कि उन्हां दी सुरक्षा नू यकीनी बनाया जावे। पटियाला दे रजिंद्रा हस्पताल दे आइसोलेशन वार्ड च कोरोना पीड़ित महिला वालों हंगामा करन दा मामला सामने आया है। दरअसल कोरोना पीड़ित महिला ने जिद कीती कि उसनु उसदे 3 साल दे बेटे नाल मिलाया जावे, ते जद हस्पताल विभाग वालों उन्हां दी गल नहीं मन्नी गई तां उन्हां हस्पताल च हंगामा खड़ा कर दिता। बच्चे लई सवेर दा रोला पा रहा सी, इस लई बच्चा आया नहीं। ओह कहिंदे वी साडे बच्चे नूं असीं सवेर दा कही जांदे ओह बुला दो उहनूं घर छड्डिआ ऐ वी उहनूं सांभण वाला कोई है नहीं सी, इस लई उहदे लई उहदे नाल सारे मरीज इकट्ठे हो गए। ਤੇ ਉਹਦੇ ਨਾਲ ਸਾਰੇ ਮਰੀਜ਼ ਇਕੱਠੇ ਹੋ ਕੇ ਸਾਨੂੰ ਵੀ ਕਹਿਣ ਲੱਗੇ ਵੀ ਇਹ ਸਾਡੇ ਬੱਚੇ ਨੂੰ ਬੁਲਾਓ, ਸਾਨੂੰ ਘੰਟਾ ਹੋ ਗਿਆ ਇੱਦਾਂ ਕਹਿੰਦਿਆਂ ਨੂੰ। ਉਸ ਤੋਂ ਬਾਅਦ ਉਹ ਕਹਿੰਦੇ ਵੀ ਹਾਂ ਤੁਹਾਡੇ ਦਾ ਘਰ ਬੱਚੇ ਨਹੀਂ ਹੋਣੇ, ਸਾਨੂੰ ਉਹਨਾਂ ਨਾਲ ਮਤਲਬ ਕਿ ਗੰਦੀ ਲੈਂਗੁਏਜ 'ਚ ਗੱਲ ਕੀਤੀ ਸਾਡੇ ਨਾਲ। ਫਿਰ ਉਹ ਸਾਡੇ ਪਿੱਛੇ ਨੀਚੇ ਤੱਕ ਆ ਗਏ, ਅਸੀਂ ਭੱਜੇ ਆਏ ਉੱਥੋਂ ਨੀਚੇ ਤੱਕ ਸਾਡੇ ਉਹਨਾਂ ਨੇ ਸਾਨੂੰ ਨੀਚੇ ਤੱਕ ਉਹ ਨੀਚੇ ਤੱਕ ਸਾਨੂੰ ਫੋਲੋ ਕੀਤਾ ਵੀ ਨੀਚੇ ਬਾਹਰ ਵੀ ਭੱਜੇ, ਸਾਰੇ ਡਾਕਟਰਸ ਵੀ ਸਾਡੇ ਨਾਲ ਭੱਜੇ ਆਏ, ਸਾਰਾ ਸਟਾਫ ਜਿੰਨਾ ਵੀ ਸੀ ਉਹ ਬਾਹਰ ਨੂੰ ਆ ਗਿਆ। ਨਹੀਂ ਕੀ ਟ੍ਰੀਟਮੈਂਟ ਸੀ ਉਹਨਾਂ ਦਾ, ਕੀ ਉਹਨਾਂ ਨੂੰ ਕੋਈ ਟ੍ਰੀਟਮੈਂਟ ਵਧੀਆ ਨਹੀਂ ਮਿਲ ਰਿਹਾ ਸੀ ਤਾਂ ਕਰਕੇ ਬੋਲੇ ਨੇ ਜਾਂ ਕੀ? ਸਿਰਫ ਇੱਕ ਬੱਚੇ ਲਈ ਬੋਲੇ ਨੇਗੇ, ਇੱਕ ਪੇਸ਼ੈਂਟ ਦਾ ਬੱਚਾ ਨੈਗੇਟਿਵ ਸੀਗਾ ਤੇ ਉਹ ਘਰ ਉਹਨੂੰ ਛੱਡ ਆਏ ਸੀਗੇ, ਤੇ ਬਾਕੀ ਸਾਰੀ ਫੈਮਿਲੀ ਉਹਦੀ ਉਰੇ ਸੀ, ਉਸ ਲਈ ਉਹ ਸਾਰੇ ਪੇਸ਼ੈਂਟ ਉਹਦੇ ਨਾਲ ਰਹਿ ਗਏ। ਤੇ ਜਿਹੜੇ ਬਾਕੀ ਪੇਸ਼ੈਂਟ ਸੀ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਵੀ ਪਹਿਲਾਂ ਉਹਦੇ ਬੱਚੇ ਨੂੰ ਬੁਲਾਇਆ ਜਾਵੇ, ਉਹਨਾਂ ਨੇ ਖਾਣਾ ਪੀਣਾ ਸਾਰਾ ਕੁਝ, ਅਸੀਂ ਕਹਿੰਦੇ ਕੁਝ ਨਹੀਂ ਖਾਣਾ। ਤੁਹਾਨੂੰ ਫਿਰ ਕੌਣ ਕੌਣ ਆਇਆ ਥੱਲੇ, ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਂ ਕਿਸ ਤਰ੍ਹਾਂ ਕੀਤਾ? ਅਸੀਂ ਸਭ ਤੋਂ ਪਹਿਲਾਂ ਜਿਹੜੇ ਇੱਥੇ SR ਸੀ ਉਹਨਾਂ ਨੂੰ ਆ ਕੇ ਕਿਹਾ, ਤੇ ਉਹਨਾਂ ਨੇ ਵੀ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਤੋਂ ਵੀ ਹੈਂਡਲ ਨਹੀਂ ਹੋਈ। ਉਹ ਸਾਰਿਆਂ ਨੂੰ ਫੋਨ ਕਰ ਰਹੇ ਸੀ ਉਸ ਟਾਈਮ ਤੇ, ਕੋਈ ਵੀ ਫੋਨ ਨਹੀਂ ਚੱਕ ਰਿਹਾ ਸੀ। DMS ਪਤਾ ਨਹੀਂ, ਆਈ ਡੋਂਟ ਨੋ, ਮੈਨੂੰ ਨਹੀਂ ਪਤਾ ਵੀ ਕਿਹਨੇ ਨਹੀਂ ਫੋਨ ਚੱਕਿਆ ਕਿਹਨੇ ਚੱਕਿਆ, ਪਰ ਉਹ ਸਾਡੇ ਪਿੱਛੇ ਨੀਚੇ ਤੱਕ ਆ ਗਏ ਸਾਰੇ 32 ਦੇ। ਕੀ ਮੰਗ ਕਰਦੇ ਹੋ ਤੁਸੀਂ? ਸਾਡੀ ਇਹੀ ਮੰਗ ਹੈ ਵੀ ਸਾਡੀ ਸਿਕਿਉਰਿਟੀ ਫੁੱਲ ਕੀਤੀ ਹੈ ਤੇ ਸਾਡੀ ਸੈਲਰੀ ਹੈ ਜਿਹੜੀ ਫੁੱਲ ਕੀਤੀ ਜਾਵੇ, ਸਾਡਾ ਜਿਹੜਾ ਪ੍ਰੋਵੀਜ਼ਨਲ ਪੀਰੀਅਡ ਹੈ ਉਹ ਘਟਾਇਆ। ਨਹੀਂ ਤੁਹਾਡੀ ਹੁਣ ਸੈਲਰੀ ਤਾਂ ਮੰਗ ਹੈ ਜਾਂ ਇਸ ਨੂੰ ਲੈ ਕੇ ਕੀ ਆ? ਸਾਡੀ ਇੱਥੇ ਵੀ ਸਿਕਿਉਰਿਟੀ ਫੁੱਲ ਸਿਕਿਉਰਿਟੀ ਦਿੱਤੀ ਜਾਵੇ, ਅਸੀਂ ਡਿਊਟੀ ਤਾਂ ਹੀ ਕਰਾਂਗੇ ਜੇ ਸਾਨੂੰ ਉਰੇ ਸਿਕਿਉਰਿਟੀ। ਹੁਣ ਤੁਸੀਂ ਡਿਊਟੀ ਅਟੈਂਡ ਕਰੋਗੇ ਜਾਂ ਇਸ ਤਰ੍ਹਾਂ ਹੀ ਧਰਨੇ ਦੇ ਬਾਹਰ ਬੈਠੇ ਰਹੋਗੇ? ਪੂਰਾ ਮਤਲਬ ਕਿ ਦੱਸਦੇ ਨਹੀਂ ਉਦੋਂ ਤੱਕ ਅਸੀਂ ਬਾਹਰ ਹੀ ਹਾਂ। ਇੱਥੇ ਇੱਕ ਪੇਸ਼ੈਂਟ ਆ ਲੇਡੀਜ਼, ਔਰ ਉਹਦਾ ਹਸਬੈਂਡ ਵੀ ਇੱਥੇ ਹੀ ਆ, ਔਰ ਉਹਦੇ ਬੱਚੇ ਆ 3 ਜੋ ਬਾਹਰ ਆ। ਉਹ ਇਹ ਕਹਿਣਾ ਚਾਹੁੰਦੀ ਸੀਗੀ ਕਿ ਮੇਰੇ ਬੱਚਾ ਜਿਹੜੇ ਮੇਰੇ ਨਾਲ ਰੱਖੇ ਜਾਣ, ਉਹਨੂੰ ਸਮਝਾਇਆ ਗਿਆ ਕਿ ਜਿਹੜੇ ਬੱਚੇ ਉਹ ਨਾਲ ਨਹੀਂ ਰੱਖੇ ਜਾ ਸਕਦੇ, ਕਿ ਉਹਨਾਂ ਦਾ ਜਦੋਂ ਟੈਸਟ ਕਲੀਅਰ ਹੋ ਜਾਏਗਾ ਕਿ ਅਗਰ ਵੀ ਬੱਚੇ ਪੋਜ਼ੀਟਿਵ ਆ ਜਾਂ ਨੈਗੇਟਿਵ ਆ, ਪੋਜ਼ੀਟਿਵ ਹੋਣਗੇ ਉਹਨਾਂ ਨੂੰ ਰੱਖਿਆ ਜਾਏਗਾ, ਅਗਰ ਵੀ ਨੈਗੇਟਿਵ ਆ ਤਾਂ ਬੱਚਿਆਂ ਨੂੰ ਇੱਥੇ ਨਹੀਂ ਰੱਖਿਆ ਜਾ ਸਕਦਾ। ਸੋ ਅਸੀਂ ਉਹਨਾਂ ਨੇ ਹੰਗਾਮਾ ਕੀਤਾ ਸੀ, ਉਹਨਾਂ ਨੂੰ ਸਮਝਾਇਆ ਗਿਆ। ਸੋ ਮਾਣਯੋਗ SSG ਸਾਹਿਬ ਦੇ ਦਿਸ਼ਾ ਨਿਰਦੇਸ਼ 'ਚੋਂ ਸਾਡੀ ਇੱਥੇ ਡਿਊਟੀ ਲਾਈ ਗਈ ਹੈ, ਕੋਈ ਵੀ ਪੇਸ਼ੈਂਟ ਕਿਸ ਤਰ੍ਹਾਂ ਦਾ ਹੰਗਾਮਾ ਕਰਦਾ ਤਾਂ ਉਸ ਨੂੰ ਸਮਝਾਇਆ ਜਾਂਦਾ ਕਿ ਇਸ ਤਰ੍ਹਾਂ ਨਹੀਂ ਕਰਨਾ। ਔਰ ਅਸੀਂ ਉਹ ਕਿੰਨੇ ਸਾਲ ਦਾ ਬੱਚਾ ਸੀ? ਬੱਚਾ ਕਰੀਬ 3 ਸਾਲ ਦਾ। ਤੇ ਉਹਦੇ ਮਦਰ ਨੂੰ ਸਮਝਾਇਆ ਗਿਆ ਜਾਂ ਕਿ ਕਿਸ ਤਰ੍ਹਾਂ ਉਹਦੇ ਮਦਰ ਦੇ ਹਵਾਲੇ ਨਾਲ ਉਹਨੂੰ ਸਮਝਾਇਆ ਗਿਆ ਸੀ ਕਿ ਬੱਚਾ ਜਿਹੜਾ ਹੈ ਬੱਚੇ ਤੇਰੇ ਇੱਥੇ ਨਹੀਂ ਰੱਖੇ ਜਾ ਸਕਦੇ। ਸੋ ਉਹਨਾਂ ਦੇ ਬੱਚਿਆਂ ਦੇ ਟੈਸਟ ਕਰਾਏ ਜਾਣਗੇ, ਉਹਦੇ ਬੱਚੇ ਨੈਗੇਟਿਵ ਆਉਂਦੇ ਉਹਨਾਂ ਨੂੰ ਨਹੀਂ ਰੱਖਿਆ ਜਾਏਗਾ। ਇਸ ਦੌਰਾਨ ਮੌਕੇ ਤੇ ਪਹੁੰਚੇ ਕੌਂਸਲਰ ਹਰੀਸ਼ ਮਲਹੋਤਰਾ ਨੇ ਮਾਹੌਲ ਸ਼ਾਂਤ ਕਰਵਾਇਆ ਅਤੇ ਪੀੜਤ ਮਹਿਲਾ ਨੂੰ ਉਸ ਦੇ ਬੱਚੇ ਨਾਲ ਵੀ ਮਿਲਵਾਇਆ। ਮੇਰਾ ਸਰ ਨਾਮ ਹੈ ਸੰਦੀਪ ਮਲਹੋਤਰਾ। ਕਿਹੜੇ ਵਾਰਡ ਦੇ MC? MC ਮੈਂ ਵਾਰਡ ਨੰਬਰ 40 ਦਾ। ਕੀ ਮਾਮਲਾ ਜੀ ਇੱਥੇ ਕਰੋਨਾ ਵਾਰਡ 'ਚ ਆਏ ਹੋ ਤੁਸੀਂ? ਮਾਮਲਾ ਐਵੇਂ ਹੈ ਜੀ, ਪਰਸੋਂ 2 ਪੋਜ਼ੀਟਿਵ ਕੇਸ ਆਏ ਸੀਗੇ ਅਤੇ ਕੱਲ੍ਹ ਉਹਨਾਂ ਦੀ ਵਾਈਫ ਵੀ ਪੋਜ਼ੀਟਿਵ ਆ ਗਈ ਅਤੇ ਉਹ ਅੱਜ ਲਿਆਏ ਸੀਗੇ ਉਹਨਾਂ ਨੂੰ। ਅਤੇ ਉਹਨਾਂ ਦੇ ਜਿਹੜੇ 3 ਬੱਚੇ ਹੈ 4 ਹੈ, ਇੱਕ ਚੌਥੀ ਵੀ ਪੋਜ਼ੀਟਿਵ ਆਈ ਵੀ ਹੈ। ਜਿਹੜੇ 3 ਬੱਚੇ ਹੈ ਉਹ ਹੈਗਾ ਇੱਕ 3 ਸਾਲ ਦਾ, ਇੱਕ 6 ਸਾਲ ਦਾ, ਇੱਕ 13-14 ਸਾਲ ਦਾ। ਅਤੇ ਅਸੀਂ ਇਸ ਚੱਕਰ ਵਿੱਚ ਹੀ ਆਏ ਸੀਗੇ ਕਿ ਜਿਹੜਾ ਛੋਟਾ ਬੱਚਾ ਹੈ ਉਹ ਉਹਨਾਂ ਦੀ ਮਾਂ ਜਿਹੜੀ ਸੀਗੀ ਕਾਫੀ ਜ਼ਿੱਦ ਕਰ ਰਹੀ ਸੀ, ਉੱਥੇ ਕਾਫੀ ਹੰਗਾਮਾ ਕਰ ਰਹੀ ਸੀ ਕਿ ਸਾਡਾ ਬੱਚਾ ਸਾਡੇ 3 ਦੇ 3 ਬੱਚੇ ਸਾਡੇ ਕੋਲ ਭੇਜੇ ਜਾਣ। ਮਗਰ ਉਹ ਐਵੇਂ ਨਹੀਂ ਕਰ ਸਕਦੇ, ਆਪਾਂ ਕਿਸੇ ਦੀ ਜਾਨ ਨੂੰ ਦਾਅ 'ਤੇ ਨਹੀਂ ਲਾ ਸਕਦੇ ਕਿ ਉੱਥੇ ਐਸੀ ਇੰਨੀ ਕ੍ਰਿਟੀਕਲ ਕੇਸ ਹੈ ਅਤੇ ਉਹਦੇ 'ਚ ਆਪਾਂ ਉਹਨਾਂ ਨੂੰ ਵਿੱਚ ਕਰੀਏ। ਅਤੇ ਇਸ ਕਰਕੇ ਹੁਣ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਆ ਅਤੇ ਉਹਨਾਂ ਦੇ ਕਹਿਣ 'ਤੇ ਉਹਦੀ ਮਦਰ ਅਤੇ ਉਹਦੇ ਫਾਦਰ ਦੀ ਰਿਸਪੋਂਸਿਬਿਲਟੀ 'ਤੇ
ਅਸੀਂ ਛੋਟਾ ਬੱਚਾ 3 ਸਾਲ ਦਾ ਉਹਨਾਂ ਕੋਲ ਦੇ ਰਹੇ ਹਾਂ ਬਾਕੀ ਦੋ ਬੱਚੇ ਨਹੀਂ ਅਸੀਂ ਦੋ ਬੱਚੇ ਇੰਨੇ ਛੋਟੇ ਬੱਚੇ ਦੇਣਾ ਠੀਕ ਹੈ ਜੀ ਵੱਡਾ ਵੀ ਹੈ ਤਾਂ ਛੋਟਾ ਹੀ ਬੱਚਾ ਅਸੀਂ ਉਹਨਾਂ ਨੂੰ ਬਥੇਰਾ ਸਮਝਾ ਚੁੱਕੇ ਹਾਂ ਉਹ ਨਹੀਂ ਮੰਨਦੇ ਪਏ ਉਹਨਾਂ ਨੇ ਪੂਰੇ ਹਸਪੀਟਲ ਦੇ ਵਿੱਚ ਹੰਗਾਮਾ ਪਾ ਰੱਖਿਆ ਉਹ ਮਿੰਟ ਬਾਅਦ ਭੱਜਣ ਨੂੰ ਪੈਂਦੇ ਆ ਹੁਣੀ ਸਾਡੇ ਪ੍ਰਸ਼ਾਸਨ ਦੇ ਸੀਗੇ ਹਾਂ ਉਹ ਪ੍ਰਸ਼ਾਸਨ ਦੇ ਸੀਗੇ ਕਰਨੈਲ ਜੀ ਜਿਹੜੇ ਉਰੇ ਰਜਿੰਦਰਾ ਹੋਸਪਿਟਲ ਦੇ ਵਿੱਚ ਜਿਹੜੇ ਇੰਚਾਰਜ ਨੇ ਉਹ ਲੈ ਕੇ ਵੀ ਆਏ ਉਹਨਾਂ ਨੂੰ ਬਾਹਰੋਂ ਫੜ ਕੇ ਲੈ ਕੇ ਆਏ ਉਹਨਾਂ ਨੇ ਬਹੁਤ ਜ਼ਿਆਦਾ ਦੁਖੀ ਕਰ ਰੱਖਿਆ ਅਤੇ ਦੂਜਾ ਉਹਨਾਂ ਦੀ ਡਿਮਾਂਡ ਇਹੀ ਹੈ ਕਿ ਤਿੰਨੋਂ ਬੱਚਿਆਂ ਦਾ ਦੁਬਾਰਾ ਟੈਸਟ ਕਰਵਾਇਆ ਜਾਵੇ ਉਹ ਅਸੀਂ ਟੈਸਟ ਕਰਵਾ ਰਹੇ ਭਾਅ ਜੀ ਉਹਨਾਂ ਦਾ ਕਹਿਣਾ ਕਿ ਇੱਥੇ ਫੈਸਿਲਿਟੀ ਨਹੀਂ ਮਿਲ ਰਹੀ ਤਾਂ ਕਰਕੇ ਅਸੀਂ ਨਹੀਂ ਰਹਿਣਾ ਚਾਹੁੰਦੇ ਨਹੀਂ ਨਹੀਂ ਜੀ ਕੋਈ ਐਸੀ ਗੱਲ ਨਹੀਂ ਹੋਰ ਵੀ ਪੇਸ਼ੈਂਟ ਹੈ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਇਹ ਜਿਹੜੀ ਫੈਮਿਲੀ ਹੈ ਯੂਪੀ ਉੱਥੇ ਦਿੱਲੀ ਤੋਂ ਆਈ ਸੀਗੀ ਫੈਮਿਲੀ ਅਤੇ ਹਫ਼ਤੇ ਕੀ ਹੋਇਆ ਉਹਨਾਂ ਨੂੰ ਇਹਨਾਂ ਨੂੰ ਆਏ ਨੂੰ ਅਤੇ ਐਸੀ ਕੋਈ ਗੱਲ ਨਹੀਂ ਹੋਰ ਵੀ ਬਥੇਰੀਆਂ ਐਸੇ ਕਰੋਨਾ ਕੇਸ ਦੇ ਹੈਗੇ ਜਿਹੜੇ ਪੋਜ਼ਿਟਿਵ ਨੇ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਦਿੱਤੀ ਉਹ ਕਹਿੰਦੇ ਕਿ ਨਰਸਿਸ ਇੱਥੇ ਧੱਕਾ ਕਰ ਰਹੇ ਨੇ ਜਿਹੜੇ ਲੋਕਲ ਪਰਸਨ ਨੇ ਉਹਨਾਂ ਨਾਲ ਵਾਜਿਬ ਤਰੀਕੇ ਨਾਲ ਗੱਲਬਾਤ ਕਰਦੇ ਨੇ ਜਿਹੜੇ ਅਸੀਂ ਬਾਹਰ ਲਿਆ ਉਹਨਾਂ ਨਾਲ ਵਧੀਆ ਤਰੀਕੇ ਨਾਲ ਗੱਲ ਨਹੀਂ ਕਰਦੇ ਐਸੀ ਕੋਈ ਗੱਲ ਨਹੀਂ ਹੋ ਰਹੀ ਉਹ ਬਲਕਿ ਜਿਹੜੀ ਲੇਡੀਜ਼ ਹੈ ਉਹ ਥੋੜ੍ਹਾ ਜਿੱਦ ਕਰ ਰਹੇ ਕਿ ਸਾਡੇ ਬੱਚੇ ਸਾਡੇ ਕੋਲ ਲੈ ਕੇ ਆਓ ਉਹ ਬਾਹਰ ਮਤਲਬ ਕਿ ਹਰ ਵਾਰ ਬਾਹਰ ਭੇਜਦੀ ਹੈ ਫਿਰ ਇਸ ਬੱਚੇ ਦੀ ਜ਼ਿੰਮੇਵਾਰੀ ਕੌਣ ਲਏਗਾ ਜੀ ਬਿਨਾਂ ਟੈਸਟ ਤੋਂ ਅੰਦਰ ਭੇਜਣ ਵਾਸਤੇ ਨਹੀਂ ਟੈਸਟ ਕਰਾ ਕੇ ਭੇਜਾਂਗੇ ਅਗਰ ਨੈਗੇਟਿਵ ਆਉਂਦਾ ਜੀ ਜੇ ਨੈਗੇਟਿਵ ਆਉਂਦਾ ਇਹ ਹੈ ਦੇਖੋ ਬੱਚੇ ਨਾਲ ਗੱਲ ਤਾਂ ਕਰਨੀ ਪੈਣੀ ਹੈ ਇੱਕ ਵਾਰੀ ਹਾਂ ਉਹਦੀ ਮਦਰ ਨੂੰ ਇੱਕ ਵਾਰ ਕਹਾਂਗੇ ਉਹਨਾਂ ਨੂੰ ਸਮਝਾਵਾਂਗੇ ਕਿ ਭਾਈ ਐਵੇਂ ਨਾ ਕਰਨ ਦੈਨਿਕ ਸਵੇਰਾ ਦੇ ਲਈ ਪਟਿਆਲਾ ਤੋਂ ਕੁਲਵਿੰਦਰ ਘੁੰਮਣ ਦੀ ਰਿਪੋਰਟ ਕੁਆਰੰਟਾਈਨ ਸੈਂਟਰ 'ਚ ਤਬਦੀਲ ਕੀਤੇ ਗਏ ਇੱਕ ਇਨਡੋਰ ਸਟੇਡੀਅਮ 'ਚ ਕੁਝ ਵਿਅਕਤੀਆਂ ਵੱਲੋਂ ਕ੍ਰਿਕਟ ਖੇਡੇ ਜਾਣ ਦੀ ਇੱਕ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਇਹ ਵੀਡੀਓ ਕਿਸ ਥਾਂ ਦੀ ਹੈ ਇਸ ਬਾਰੇ ਤਾਂ ਅਜੇ ਪਤਾ ਨਹੀਂ ਚੱਲ ਸਕਿਆ ਪਰ ਬਿਪਤਾ ਦੀ ਇਸ ਘੜੀ ਲੋਕਾਂ ਵੱਲੋਂ ਟਾਈਮ ਪਾਸ ਦੇ ਨਾਲ ਨਾਲ ਆਪਣੀ ਮਾਨਸਿਕ ਸਥਿਤੀ ਨੂੰ ਕਾਬੂ 'ਚ ਰੱਖਣ ਦਾ ਇਹ ਇੱਕ ਵਧੀਆ ਤਰੀਕਾ ਹੈ ਇੱਕ ਕੁਆਰੰਟਾਈਨ ਸੈਂਟਰ ਦੇ ਅੰਦਰ ਕ੍ਰਿਕਟ ਦਾ ਮੈਚ ਸੁਣਨ ਨੂੰ ਥੋੜਾ ਅਜੀਬ ਲੱਗ ਰਿਹਾ ਹੋਵੇਗਾ ਪਰ ਇਸ ਵੀਡੀਓ ਦੇ ਵਿੱਚ ਕੁਝ ਅਜਿਹਾ ਹੀ ਹੋ ਰਿਹਾ ਜੋ ਕਿ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ ਤਸਵੀਰਾਂ 'ਚ ਵਿਖਾਈ ਦੇ ਰਿਹਾ ਕਿ ਇੱਕ ਸਟੇਡੀਅਮ ਨੂੰ ਸ਼ਾਇਦ ਕੁਆਰੰਟਾਈਨ ਸੈਂਟਰ ਬਣਾਇਆ ਗਿਆ ਜਿੱਥੇ ਇੱਕ ਪਾਸੇ ਬੈੱਡ ਲੱਗੇ ਹੋਏ ਨੇ ਜਿਨ੍ਹਾਂ ਤੇ ਕੁਝ ਲੋਕ ਵੀ ਆਰਾਮ ਕਰ ਰਹੇ ਨੇ ਜਦਕਿ ਦੂਜੇ ਪਾਸੇ ਕੁਆਰੰਟਾਈਨ ਸੈਂਟਰ ਦੇ ਵਿੱਚ ਥੋੜੀ ਜੋ ਖਾਲੀ ਜਗ੍ਹਾ ਹੈ ਉੱਥੇ ਕੁਝ ਨੌਜਵਾਨ ਕ੍ਰਿਕਟ ਖੇਡ ਰਹੇ ਨੇ ਜਿਸਦੇ ਚੱਲਦਿਆਂ ਕੁਆਰੰਟਾਈਨ ਸੈਂਟਰ ਦੇ ਅੰਦਰ ਖੇਡੀ ਜਾ ਰਹੀ ਇਹ ਕ੍ਰਿਕਟ ਦੀ ਖੇਡ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕੁਝ ਲੋਕ ਇਸ ਨੂੰ ਕੁਆਰੰਟਾਈਨ ਸੈਂਟਰ ਦੇ ਅੰਦਰ ਟਾਈਮ ਪਾਸ ਦਾ ਚੰਗਾ ਜ਼ਰੀਆ ਦੱਸ ਰਹੇ ਨੇ ਅਤੇ ਕੁਝ ਲੋਕ ਮਾਨਸਿਕ ਤੌਰ ਤੇ ਮਜ਼ਬੂਤ ਹੋਣ ਦੀ ਕੋਸ਼ਿਸ਼ ਦੱਸ ਰਹੇ ਨੇ ਜਦਕਿ ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸੋਸ਼ਲ ਮੀਡੀਆ ਤੇ ਇਸ ਵੀਡੀਓ ਬਾਰੇ ਸਾਹਮਣੇ ਆ ਰਹੀਆਂ ਨੇ ਹਾਲਾਂਕਿ ਵੀਡੀਓ ਕਿਸ ਜਗ੍ਹਾ ਦੀ ਹੈ ਇਸ ਬਾਰੇ ਕੁਝ ਵੀ ਸਪਸ਼ਟ ਨਹੀਂ ਹੋ ਸਕਿਆ ਪਰ ਕੁਆਰੰਟਾਈਨ ਸੈਂਟਰ ਦੇ ਅੰਦਰ ਕ੍ਰਿਕਟ ਖੇਡਣ ਦੀਆਂ ਤਸਵੀਰਾਂ ਵਾਇਰਲ ਜ਼ਰੂਰ ਹੋ ਗਈਆਂ ਨੇ ਦੈਨਿਕ ਸਵੇਰਾ ਲਈ ਵਿਵੇਕ ਟਾਲ ਦੀ ਰਿਪੋਰਟ ਤੇ ਸਨ ਹੁਣ ਤੱਕ ਦੀਆਂ ਖਬਰਾਂ ਮੈਨੂੰ ਰਚਨਾ ਨੂੰ ਦਿਓ ਇਜਾਜ਼ਤ ਹੋਰ ਵਧੇਰੇ ਜਾਣਕਾਰੀ ਲਈ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ